अपनी लंगड़ी डाची ते बिलाया, घर वे खीर पिलाया, सोने नबी को परवान चढ़ाया। आउट ऑफ सेंस मुल्ला, ओ मेरा नबी नहीं जरा दाइया दा खीर पी के परवान चढ़े। समझा? ओ मेरा नबी नहीं, ओ तेरा नबी। आज मैं पढ़सा अपनी मर्जी दा, कल मैं पढ़सा तो साड़ी मर्जी दा। कल हुसन इंशाल्लाह खास खास खबरां दा खुलासा, हालात हाजरा ते तबसरा है। मेरा नबी दाई दा दूध पी के परवान नहीं चढ़ सकदा। मेरा नबी तो दाई दा दूध खीर ता पीवे जे पहले किसे नबी पीता है। ते जे पहले कोई नबी न पीवे तो फिर शेम फॉर यू। मेरा नबी इतना गरीब नहीं। छेवें लाले विलायत को एक शख्स आया, छठे लाले विलायत को एक शख्स आया, तेरे छेवें इमाम को, जिस इमाम दे नाम ते तेरे मजहब की पहचान है, आन है, शान है, इज्जत है, आबरू है, जिथा मजहब जाफरिया सड़ींदा है। छेवें लाले विलायत को एक शख्स पूछा, या मौला अगर किसे मसले च इख्तलाफ थी वने उंदा हल क्या है? मासूम फरमांदे हो मसले को कुरान नाल मिलाओ। अगर वो मसला कुरान नाल मिल वने ते वो मसला असाड़ा है, अगर कुरान नाल ना मिले तो समझो किसे दुश्मन ने धांधली की थी। अल्लाह दी पाक कलाम करे पूछने कि अगर पहले किसे नबी ने कह दाई दा खीर पीता है ते वक्त साडे नबी भी पीता है, ते जे पहले किसे नहीं पीता ते वक्त तेरा ईमान तेरे नाल, साडा ईमान साडे नाल। असा कमला टबर नहीं, असा पागल ते आउट ऑफ सेंस ते लकीर दे फकीर नहीं। वडकिया जो सा कुएं में आख्या हुण खूह च कुत्ता मर वञे वडके पानी पी वञे उन्हां को नजर ना आवे तेरे जो पा पा दिया नन तू कढ के पी। अगर पहले किसे नबी पीता है, पहले एक नबी दा तस्करा खालिक ने कुरान च बहुत प्यारे अंदाज च कीता है कि एक नबी दे दौर च, एक नबी दी आमद ते, एक नबी दी विलादत तो पहले एक बाबा कुर्सी ते बैठ गया। बाबा ये बाबे जरे ले बांधे ना, ये नहीं सोचेंदे बे असा कुर्सी दे काबिल हाँ या नहीं हाँ, ये वेल्ड थी लैंदे ओ वेल्ड थी गया। ऐलान किया कि अना रब्बुकुमुल आला, मैं तो साडा रब, मैं तो साडा खुदा। इन्हू ऐलान किया, दावा किया, उन्हू जहन मुतमैन न थी वे, राती दिया टेंशन इच सोच इच गुजर वन्ये, क्या कि पता नहीं मर रब के ते ही राणा है। जिवें अजकल साढ़े मिंबरां को टेंशन लगी हुई है, पता नहीं मैं बनना है या नहीं बनना है, कि नहीं मेरे इश्तहारां दा खर्चा ही ना वेंदा रहे। बड़ा परेशान, बड़ा हैरान, बड़ा अपसेट, बिल आखिर जागिन ऊं 300 दिता, पीर अली सिरा दिती,
ਮੈਂ ਕਿਹਾ 1400 ਸਾਲ ਦੇ ਬਾਅਦ ਤੜੀਆਂ ਪਸਲੀਆਂ ਚ 300 ਖੜਕਦਾ ਹੈ, ਸਾਡੀ ਜ਼ਿਰਾ ਵਾਪਸ ਕਰ ਮੇਰੇ ਕੋਲੋਂ 900 ਗਿੰਦਾ। ਸਾਡੀ ਜ਼ਿਰਾ ਛੱਡੇ ਮੇਰੇ ਕੋਲੋਂ 900 ਦੇ ਗਿਣ। ਤੇ ਕੋਈ ਪਤਾ ਹੀ ਨਹੀਂ ਕਿ ਅਲੀ ਉਹ ਬਤੂਲ ਦਾ ਨਿਕਾਹ ਥਿਆ ਕਿੱਥਾ। ਕਿਤਾਬ ਰਿਆਦ ਨਜ਼ਰਾ ਫੀ ਮਨਾ ਕੇ ਬੇਸ਼ਾ ਮੁਬਸ਼ਾ ਤਕਰੀਰ ਵੀਡੀਓ ਹੋ ਰਹੀ ਹੈ। ਮੈਂ ਪੂਰੇ ਪਾਕਿਸਤਾਨ ਜਿਵੇਂ ਵਧਾ ਜਿਵੇਂ ਜੰਗਲ ਸ਼ੇਰ ਵਧਾਉਂਦਾ ਹੈ। ਉਹ ਮਾਂ ਹੀ ਨਹੀਂ ਜੰਮੀ ਜਿਹੜੀ ਉਹ ਜਿਹਾ ਮਲਵਾਣਾ ਜਾਏ ਮੇਰੇ ਬਿਆਨ ਕੀਤੇ ਹੋਏ ਦਲਾਇਲ ਦੀ ਤਰਦੀਦ ਕਰੇ। ਕਿਤਾਬ ਰਿਆਦ ਨਜ਼ਰਾ ਸਫ਼ਾ ਨੰਬਰ 445 ਵਰਕੇ ਦਾ ਖਤਾ ਪਾਸਾ ਨਾਮੀ ਸਤਰ ਅਰਸ਼ ਆਦਮ ਤੇ ਨਿਕਾਹ ਹੋਇਆ 40,000 ਫਰਿਸ਼ਤਾ ਗਵਾਹ ਹੋਇਆ। ਸਾਡੇ ਤੋਂ ਸਾਡੇ ਨਿਕਾਹ ਹੁਣ ਕਿ ਤਕਸੀਮ ਕਰੇ ਦੋ ਨਿਕਾਹ ਤੇ ਫੁਹਾਰੇ ਮਿਠਾਈ ਸਿਠਾਈ ਅਕਸਰ ਬੇਸ਼ਤਰ ਮੈਂ ਜਿੱਥੇ ਗਿਆ ਦਿਨ ਫੁਹਾਰੇ ਮੈਂ ਕਰਾਚੀ ਗਿਆ ਮੈਂ ਕਿਹਾ ਉਰਦੂ ਸਪੀਕਿੰਗ ਪੜ੍ਹੇ ਲਿਖੇ ਲੋਕ ਇੰਨਾ ਕਦੇ ਪੁੱਛਣਾ ਮੈਂ ਕਿਹਾ ਆਪ ਕਿਆ ਤਕਸੀਮ ਕਰਤੇ ਨਿਕਾਹ ਕਿ ਜੀ ਫੁਹਾਰੇ। ਮੈਂ ਗਿਲਗਤ ਗਿਆ ਮੈਂ ਕਿਹਾ ਪਠਾਣਾ ਦਾ ਖਾਸ ਇਲਾਕਾ ਹੈ ਤੇ ਮੈਂ ਇਹਨਾਂ ਕਹਿੰਦਾ ਮੈਂ ਕਿਹਾ ਖਾਨ ਸਾਹਿਬਾਨ ਨਿਕਾਹ ਪੇ ਕਿਆ ਤਕਸੀਮ ਕਰਤਾ ਹੈ ਕਿ ਛੁਆਰਾ ਅਲੀ ਮੌਲਾ ਤੇ ਜ਼ਹਰਾ ਦੀ ਸ਼ਾਦੀ ਤੇ ਜਿਹੜਾ ਤਕਸੀਮ ਥਿਆ ਉਹ ਆਪੇ ਦੱਸੇ ਨਾ ਮੋਤੀਆਂ ਦਾ ਭਰਿਆ ਦਰਖਤ ਥਾ ਬਹਿਸ਼ਤ ਦੇ ਵਿੱਚ ਜੰਨਤ ਮੋਤੀਆਂ ਦਾ ਭਰਿਆ ਦਰਖਤ ਆ ਜਿਹਦਾ ਨਾਂ ਹਾ ਦਰਖਤ ਤੂਬਾ। ਖਾਲਿਕ ਦਾ ਹੁਕਮ ਥਿਆ ਦਰਖਤ ਤੂਬਾ ਮੋਤੀ ਨਿਸ਼ਾਵਰ ਕਰ ਪੂਰਾ ਕੋ ਹੁਕਮ ਹੋਇਆ ਤਬਕ ਭਰ ਕੇ ਚੁਣ ਘਿਨੋ ਮੈਂ ਖਾਲੇ ਖੁਸ਼ੀ ਕਰ ਰਿਹਾ ਹਾਂ। ਜਿਹੜਾ ਹੂਰਾ ਤਬਕ ਭਰ ਕੇ ਚੁਣ ਲਏ ਜਿਹੜਾ ਕੋਈ ਖੁਸ਼ੀ ਦਾ ਮਕਾਮ ਆਵਿਆ ਇੱਕ ਬਈ ਕੋ ਤੋਹਫਾ ਦੇ ਕੇ ਆਖਣਾ ਇਹ ਉਹ ਮੋਤੀ ਹੈ ਜਿਹੜੇ ਬਤੂਲ ਦੀ ਸ਼ਾਦੀ ਤੇ ਚੁਣੇ। ਮੈਂ ਢੇਰ ਸਾਰਾ ਪੜ ਗਿਆ ਇਵੇਂ ਗੱਲ ਨਹੀਂ। ਕੱਲ ਇਨਸ਼ਾਅੱਲਾ 12 ਵਜੇ ਸ਼ੁਰੂ ਥੀ ਸੂ ਤੇ ਬਾਵੇਂ ਵਾ 3 ਤੇ ਹੀ ਲਗਾ ਗਈ ਹੁਣ ਤੇ ਲਗਾਵੇ ਸੂ ਮਾਡਾ ਰੂਟ ਹੀ 12 ਤੋਂ ਸ਼ੁਰੂ ਥੀਂਦਾ 3 ਤੇ ਖਤਮ ਹੁੰਦਾ। ਖੁਸ਼ਕਿਸਮਤ ਹੈ ਜਿਹਦਾ ਪੀਰ ਅਲੀ ਹੈ ਅਲੀ ਕੋ ਜਿਸ ਮਿਜ਼ਾਨ ਵਿੱਚ ਤੋਲ ਅਲੀ ਮੌਲਾ ਚ ਕਮੀ ਕੋਈ ਨਹੀਂ। ਕਮੀ ਤਾਂ ਹੋਵੇ ਜੇ ਕਮੀ ਹੋਵੇ ਸਾਡੇ ਤਾਂ 12 ਦੇ 12 ਸੈਯਦ 12 ਦੇ 12 ਮਾਸੂਮ ਇਮਾਮ 12 ਕੌਲ ਹਿੱਕੇ ਇਮਾਮ 12 ਮੁਸੱਲਾ ਹਿੱਕੇ ਇਮਾਮ 12 ਸ਼ਾਨ ਹਿੱਕੇ ਇਮਾਮ 12 ਫਰਮਾਨ ਹਿੱਕੇ ਇਮਾਮ 12 ਖੂਨ ਹਿੱਕੇ। ਮੈਂ ਕਿਹੜੇ ਕਿਹੜੇ ਪੀਰ ਅਲੀ ਦੇ ਫਜ਼ਾਇਲ ਬਿਆਨ ਕਰਾਂ। ਬਸ ਇੱਕ ਝਲਕ ਦੇਣਾ ਉਹਦੇ ਬਾਡੂ ਮਿਸਰੇ ਮਸਾਬ ਦੇ ਪੜਦਾ ਕਿ ਜਿਹਦਾ ਨਬੀ ਔਰ ਨਬੀ ਦੇ ਰਿਸ਼ਤੇਦਾਰ ਵੱਡੇ ਵੱਡੇ ਰਜ਼ੀ ਅੱਲਾ ਵੱਡੇ ਵੱਡੇ ਰਹਿਮਤੁੱਲਾ ਵੱਡੇ ਵੱਡੇ ਲਾਨਤੁੱਲਾ ਵਰਾਇਟੀਆਂ ਨਾ ਨਬੀ ਔਰ ਨਬੀ ਦੇ ਸਹਾਬਾ ਜਿਹੜਾ ਗਏ ਨਾ ਹੱਜ ਪੜ੍ਹਨ ਕੀਤੇ। ਹਜ਼ੂਰ ਸਾਰੀ ਜ਼ਿੰਦਗੀ 'ਚ ਹੱਜ ਹੀ ਹਿੱਕਾ ਕੀਤਾ ਹੈ ਆਖਰੀ ਹੱਜ ਸਰਕਾਰ ਦਾ ਹਿੱਕਾ। ਹੱਜ ਪੜ੍ਹਨ ਵਾਸਤੇ ਗਏ ਕਾਬੇ 'ਚ ਦਾਖਲ ਥਏ ਸਰਕਾਰ ਆਪਣੇ ਮਖਸੂਸ ਮੁਅੱਜ਼ਨ ਅਗਲੇ ਦਿਨ ਸਾਡੇ ਸਦਰ ਮਮਲਿਕਤ ਜਨਰਲ ਪਰਵੇਜ਼ ਮੁਸ਼ਰਫ ਸਾਹਿਬ ਦੀ ਤਕਰੀਰ ਆ ਟੀਵੀ 'ਤੇ ਮੈਂ ਸੁਣੀ। ਤੁਸੀਂ ਖਬਰਾਂ ਸ਼ਬਰਾਂ ਟੀਵੀ ਸੁਣਦੇ ਹੋ ਨਾ ਉਹ ਤਾਂ ਮੁਸਲਮਾਨ ਹੀ ਨਹੀਂ ਜਾਂਦੇ ਘਰ ਟੀਵੀ ਨੇ ਨਾ ਉਹ ਮੈਂ ਸੁਣੀ ਤਕਰੀਰ ਜਨਰਲ ਸਾਹਿਬ ਦੀ ਉਹਨਾਂ ਦੇ ਬੜੇ ਪਿਆਰੇ ਦੋ ਲਫ਼ਜ਼ ਮੈਂ ਕੂ ਬਹੁਤ ਦਿਲ 'ਤੇ ਅਸਰ ਕਰ ਗਏ। ਇੱਕ ਤਾਂ ਉਹਨਾਂ ਫਰਮਾਇਆ ਕਿ ਲੋਕ ਜਿਹੜੇ ਮੈਂ ਕੋ ਬਦਨਾਮ ਕਰਦੇ ਇਹ ਗੈਰ ਮਜ਼ਹਬ ਇਹ ਗੈਰ ਇਹਨੇ ਮੈਂ ਸੈਯਦ ਹਾਂ
ਮੈਂ ਕੋਈ ਫਖਰ ਹੈ, ਮੈਂ ਆਲਾ ਨਸਲ।